बहुत स्वागत है पंजाब नावां दे इस मंच ते। इस वेले जो पंजाब दे विच वर्तारा वापर रहा, सब तो ज्यादा मुलाजमां नूं अपने हक लैण दे विच तकलीफ हो रही है। सरकार नवे नवे लारे तो ला रही है पर किसी दे हाथ विच कुछ नहीं आ रहा दिख रहा। किसी पासे असिस्टेंट प्रोफेसर सड़कां दे उपर धरने लाए बैठे ने, किसी पासे ETT अध्यापक बैठे ने, एक पासे पंजाब पुलिस वाले अपनी भर्तियां नूं लैके रौला पा रहे ने, ते एक पासे पंजाब सरकार दा सुपना, पंजाबियों दा सुपना जो 2014 में शुरू किया गया सी मेरिटोरियस स्कूल, उस दे जो अध्यापक अमला हैगा वह भी अपनी जायज हकों नूं लैके सड़कों के उपर ने, और उन्होंने भी समझ नहीं आ रहा कि उन्होंने दा भविख की आ, क्योंकि उन्होंने स्कूलों तो हटा के दूसरे नॉर्मल स्कूलों में ड्यूटी उत्ते लाया गया, और दूसरे पासे सरकार पोर्टल के उपर नवी एडमिशन भी इनवाइट कर रही है। मतलब सारा कुछ की माजरा हो रहा है, इस सारे माजरे को समझाने लिए साडे नाल इस वेले मौजूद ने मैम दलजीत कौर जी, जो मेरिटोरियस स्कूल टीचर एसोसिएशन दे प्रेसिडेंट ने सूबे दे। दलजीत जी, तुहाडा बहुत स्वागत है पंजाब नावां दे उत्ते। थैंक यू सो मच सर, थैंक यू जी। दलजीत, सानू चानण पाओ है की हो की रहा है। मतलब सोसाइटी एक पासे एडमिशन ओपन कर रही है और तुसी लोग जे देखा जावे तां ड्यूटीज दे विच उत्थे नहीं हो, ते सारा कुछ किस तरह संभव है, की काजमाचा जे की है, कुछ समझ तो बाहर है साडे पंजाब दे। सर एक्चुअली ये गल तो साड़ी खुद ही समझ तो बाहर है। पिछले सानू मतलब कह लो कि यह कहा जा रहा है कि पिछले दो स्कूल सालों तो मेरिटोरियस स्कूल जेड़े बंद ने, बट मैं पब्लिक नू तुहाडे चैनल दे थ्रू इस चीज़ लिए अवेयर करनी चाहनी हाँ कि मेरिटोरियस स्कूल जेड़े ने वो बंद नहीं है। मेरिटोरियस स्कूल के टीचर्स जेड़े ने वो वेले नहीं ने। हाँ ये जरूर है कि मेरिटोरियस स्कूलों के विद्या इस टाइम बंद है, इम्पार्टिंग क्वालिटी एजुकेशन जो मेन एम सीगा सोसाइटी दा वह जरूर बंद आ, क्योंकि टीचर्स जेड़े ने वह बच्चों पढ़ा नहीं पा रहे, क्योंकि पिछले दो साल तो साड़ी पंजाब सरकार फेल हुई है इन्होंने स्कूलों के एडमिशन करन तो। रीज़न की दिता जाता है, कोविड। पहला कोविड केयर सेंटर बनाए जाते हैं जिथे इतों के टीचर्स की ड्यूटी लगाई जाती है। असी कोविड केयर सेंटर के ड्यूटी दिती, वार्ड अटेंडेंट की ड्यूटी दिती, कोविड पेशेंट्स जोड़े से उन्होंने ट्रीटमेंट की जी सी सारा काम जो असी किया। उस तो बाद इन्हों जोड़ा वा वो हूँ डेंगू सेंटर बनाया गया, तो स्कूलों डेंगू सेंटर बना के जोड़े टीचर्स ने उन्होंने दूजे गवर्नमेंट स्कूलों के डेपुटेशन से लगया जा रहा। एक तरह न सूँ इदा नज़र लग रहा है कि जिमें साढ़े स्कूल जोड़े ने उन्होंने बंद करन दे लई गवर्नमेंट का एक प्रोपेगंडा जोड़ा है वो चल रहा है, तो गवर्नमेंट शायद किस हद तक उस प्रोपेगंडे नू पास करन दे विच बहुत हद तक कामयाब भी हुई है, क्योंकि पिछले सैशन दे विच कोविड का बहाना लगा के, तो इस सैशन दे विच ते कोविड भी नहीं सीगा, फिर भी गवर्नमेंट ने 3 अक्तूबर का टैसट लिया। वह टैसट जिहदा रिजल्ट शायद एक हफ्ते गवर्नमेंट डिकलेयर कर सकती सी, एक हफ्ते गवर्नमेंट प्रोसैस जिहड़ा स्टार्ट हो सकता सीगा। पहला जान बुझ के एडमिशन का जिहड़ा एंट्रेंस सीगा उन्नू डिले किया गया, एंड उस तो बाद रिजल्ट अज 1.5 महीने बाद कल साडे धरने तो लगन तो बाद बड़ी मंग उचाउण तो बाद सिर्फ रिजल्ट डिकलेयर होया। अजे भी एडमिशन कदों हुंदी आ, बच्चे स्कूल कदों आउंदे ने, टीचर्स कदों वापस स्कूलों के आउंदे ने, इहदी इनफॉर्मेशन अजे साडे कोल भी बिल्कुल नहीं है। सो एक तरह नाल कह लो कि जो मतलब जिस सुपने दे नाल स्कूल खोले गए सीगे, इहदा जिहड़े MOU साइन कीती गई है ना इस सोसाइटी दी, उहदे विच लिखिया गया द एम ऑफ दिस सोसाइटी इज टू इम्पार्ट क्वालिटी एजुकेशन टू द पुअर एंड नीडी स्टूडेंट्स ऑफ पंजाब। सो जिहड़ा सुपना एक दे के सोसाइटी खोली गई सी ना, उस सुपने का गल घोटिया जा रहा है अज दी सरकार दे थ्रू साडे स्कूलां नाल। दलजीत, सोसाइटी की गल तुसीं कर ही लई है ते आपां अगे गल मुका ही लईए पहलां सोसाइटी की। मतलब सोसाइटी विच रौला कचौला इन्ना ज्यादा, तुहाडी सोसाइटी ने थोनू इंपलॉय किया ते की थोनू इंश्योर किया गया सी कि जो तुसीं सोसाइटी दे इंपलॉई बनते हो तो तुसीं गवर्नमेंट ऑफ पंजाब दे भी इंपलॉई बनते हैगे हो? सर एक्चुअली जिहड़ी साडी सोसाइटी है ना वह 2013 दे विच फ्रेम कीती सी गई सी, 2013 दे विच सोसाइटी दा MOU जिहड़ा सीगा वह क्रिएट कीता गया सीगा, एंड मैं
ਬਹੁਤ ਸਾਰੇ ਲੋਕ ਸ਼ਾਇਦ ਜਿਹੜੇ ਅਵੇਅਰ ਨਹੀਂ, ਜਿਹਨਾਂ ਨੂੰ ਇਹ ਸੀਗਾ ਭੁਲੇਖਾ ਕਿ ਪ੍ਰਾਈਵੇਟ ਸੁਸਾਇਟੀ ਆ ਜਾਂ ਇਹਨੂੰ ਗਵਰਨਮੈਂਟ ਨੇ ਅਡੋਪਟ ਕਰਨਾ, ਉਹਨਾਂ ਲੋਕਾਂ ਨੂੰ ਮੈਂ ਅੱਜ ਕਲੀਅਰ ਕਰਨਾ ਚਾਹੁੰਦੀ ਹਾਂ ਕਿ ਜਿਹੜਾ MOU ਸਾਈਨ ਹੋਇਆ ਸੁਸਾਇਟੀ ਦਾ 2013 ਦੇ ਵਿੱਚ, ਉਸ MOU ਦੇ ਵਿੱਚ ਕਲੀਅਰਲੀ ਜੋ ਮੈਂਬਰਸ ਆਫ ਸੁਸਾਇਟੀ ਨੇ ਉਹ ਕਿਹੜੇ ਕਿਹੜੇ ਨੇ, ਉਹਨਾਂ ਗਵਰਨਿੰਗ ਬਾਡੀ ਦੇ, ਸੁਸਾਇਟੀ ਦੇ ਗਵਰਨਿੰਗ ਬਾਡੀ ਦੇ ਜਿਹੜੇ ਮੇਨ ਚੀਫ ਨੇ ਉਹ ਸਾਡੇ ਨੇ ਚੀਫ ਮਿਨਿਸਟਰ ਆਫ ਪੰਜਾਬ, ਉਸ ਤੋਂ ਬਾਅਦ ਜਿਹੜੇ ਸੈਕਿੰਡ ਮੈਂਬਰ ਨੇ ਸੁਸਾਇਟੀ ਦੇ ਉਹਨੇ ਐਜੂਕੇਸ਼ਨ ਮਿਨਿਸਟਰ ਆਫ ਪੰਜਾਬ, ਤੀਸਰੇ ਮੈਂਬਰ ਜਿਹੜੇ ਨੇ ਉਹਨੇ ਚੀਫ ਪਾਰਲੀਮੈਂਟਰੀ ਸੈਕਟਰੀ ਆਫ ਪੰਜਾਬ, ਫੋਰਥ ਜਿਹੜੇ ਨੇ ਉਹਨੇ ਚੀਫ ਸੈਕਟਰੀ ਆਫ ਪੰਜਾਬ ਗਵਰਨਮੈਂਟ ਆਫ ਪੰਜਾਬ, ਫਿਫਥ ਜਿਹੜੇ ਮੈਂਬਰ ਨੇ ਪ੍ਰਿੰਸੀਪਲ ਸੈਕਟਰੀ ਟੂ CM, ਜਿਹੜੇ ਸਿਕਸ ਮੈਂਬਰ ਨੇ ਪ੍ਰਿੰਸੀਪਲ ਸੈਕਟਰੀ ਟੂ ਗਵਰਨਮੈਂਟ ਆਫ ਪੰਜਾਬ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ, ਫਿਰ ਨੇ ਪ੍ਰਿੰਸੀਪਲ ਸੈਕਟਰੀ ਟੂ ਗਵਰਨਮੈਂਟ ਆਫ ਪੰਜਾਬ ਡਿਪਾਰਟਮੈਂਟ ਆਫ ਹਾਇਰ ਐਜੂਕੇਸ਼ਨ, ਪ੍ਰਿੰਸੀਪਲ ਸੈਕਟਰੀ ਡਿਪਾਰਟਮੈਂਟ ਆਫ ਫਾਈਨਾਂਸ, ਪ੍ਰਿੰਸੀਪਲ ਸੈਕਟਰੀ ਡਿਪਾਰਟਮੈਂਟ ਆਫ ਟੈਕਨੀਕਲ ਐਜੂਕੇਸ਼ਨ, ਡਾਇਰੈਕਟਰ ਜਨਰਲ ਸਕੂਲ ਐਜੂਕੇਸ਼ਨ, DPI ਸੈਕੰਡਰੀ ਐਜੂਕੇਸ਼ਨ, ਐਂਡ DCs ਜਿਹੜੇ ਨੇ ਕੰਸਰਨ ਨੇ। ਸੋ ਇੰਨੀ ਮਤਲਬ ਇਹ ਗਵਰਨਿੰਗ ਬਾਡੀ ਹੈ ਸੁਸਾਇਟੀ ਦੀ, ਇਹ ਸੁਸਾਇਟੀ ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹਰ ਇੱਕ ਬੰਦੇ ਨੂੰ ਇਨਵੋਲਵ ਕਰਕੇ ਗਵਰਨਮੈਂਟ ਨੇ ਇੱਕ ਸੁਸਾਇਟੀ ਇਨਫੋਰਮ ਕੀਤੀ ਸੀਗੀ, ਸੋ ਦੈਟ ਅਸੀਂ ਮਤਲਬ ਜਿਹੜੀ ਜੋ ਏਮ ਆ ਕੁਆਲਿਟੀ ਐਜੂਕੇਸ਼ਨ ਦਾ ਕਿਸੇ ਪਾਸਿਓਂ ਵੀ ਫੇਲ ਨਾ ਹੋਈ ਜਾਏ। ਔਰ 2013 'ਚ ਸੁਸਾਇਟੀ ਫਰੇਮ ਹੋ ਕੇ 2014 ਦੇ ਵਿੱਚ ਜਿਹੜੇ ਸੀਗੇ ਉਹ ਸਿਕਸ ਮੈਰੀਟੋਰੀਅਸ ਸਕੂਲ ਜਿਹੜੇ ਸਿਕਸ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਸੀਗੇ ਉਸ ਟਾਈਮ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਮੋਹਾਲੀ ਅਤੇ ਬਠਿੰਡਾ, 6 ਸਕੂਲ ਜਿਹੜੇ ਸੀਗੇ ਖੋਲ੍ਹੇ ਗਏ ਸੀਗੇ, ਜਿਨ੍ਹਾਂ ਦੀ ਸਟਾਰਟਿੰਗ ਹੋਈ ਸੀਗੀ 4 ਅਗਸਤ 2014 ਨੂੰ। ਐਂਡ ਇਹਨਾਂ ਦੀ ਮਤਲਬ ਕਹਿ ਲਓ ਸਕਸੈਸ ਦੇਖ ਕੇ, ਮਤਲਬ ਜੋ ਲੋਕਾਂ ਦਾ ਕਰੇਜ਼ ਸੀਗਾ ਇਹਨਾਂ ਸਕੂਲਾਂ ਦੇ ਲਈ, ਉਹ ਦੇਖ ਕੇ 2 ਸਾਲਾਂ ਬਾਅਦ ਹੀ ਗਵਰਨਮੈਂਟ ਨੇ 4 ਨਵੇਂ ਸਕੂਲ ਜਿਹੜੇ ਸੀਗੇ ਉਹ ਸੰਗਰੂਰ, ਫਿਰੋਜ਼ਪੁਰ, ਗੁਰਦਾਸਪੁਰ ਅਤੇ ਤਲਵਾੜਾ ਵਿੱਚ ਖੋਲ੍ਹੇ ਗਏ। ਐਂਡ ਉਸ ਟਾਈਮ ਗਵਰਨਮੈਂਟ ਦੀ ਪਲੈਨਿੰਗ ਸੀਗੀ ਕਿ ਹਰ ਡਿਸਟ੍ਰਿਕਟ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਉਹ ਮਾਡਲ ਸਕੂਲ ਹੋਏਗਾ ਜਿਹਦੇ ਵਿੱਚ ਉਸ ਡਿਸਟ੍ਰਿਕਟ ਦੇ ਬੱਚਿਆਂ ਨੂੰ ਦੂਰ ਵੀ ਨਾ ਜਾਣਾ ਪਵੇ, ਐਂਡ ਉਸ ਡਿਸਟ੍ਰਿਕਟ ਦੇ ਜਿਹੜੇ ਬ੍ਰਿਲੀਅੰਟ ਬੱਚੇ ਨੇ, ਜਿਹੜੇ ਗਰੀਬ ਘਰਾਂ ਦੇ ਬੱਚੇ ਨੇ, ਫੀਸ ਨਹੀਂ ਦੇ ਸਕਦੇ, ਵਧੀਆ ਪ੍ਰਾਈਵੇਟ ਇੰਸਟੀਟਿਊਟਸ ਕਹਿ ਲਓ ਕਿ ਟਿਊਸ਼ਨ ਨਹੀਂ ਲੈ ਸਕਦੇ, ਕੋਚਿੰਗ ਨਹੀਂ ਲੈ ਸਕਦੇ ਅੱਗੇ ਵਾਸਤੇ, ਉਹਨਾਂ ਬੱਚਿਆਂ ਨੂੰ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਏਗਾ, ਉਹਨਾਂ ਨੂੰ ਬੋਰਡ ਦੇ ਪੇਪਰਾਂ ਦੇ ਨਾਲ ਨਾਲ ਉਹਨਾਂ ਨੂੰ ਅੱਗੇ ਜਿਹੜੇ ਵੀ ਆ ਮੈਡੀਕਲ ਦੇ ਵਿੱਚ ਜਿਵੇਂ ਬੱਚੇ ਜਾਂਦੇ ਨੇ ਨੀਟ ਦੀ ਪ੍ਰੈਪਰੇਸ਼ਨ ਕਰਾਈ ਜਾਏਗੀ, ਨੋਨ ਮੈਡੀਕਲ ਦੇ ਬੱਚਿਆਂ ਨੂੰ JEE ਦੀ ਪ੍ਰੈਪਰੇਸ਼ਨ ਕਰਾਈ ਜਾਏਗੀ, ਐਂਡ ਕਮਰਸ ਦੇ ਬੱਚਿਆਂ ਨੂੰ ਕਲੈਟ CMA ਦੀ ਪ੍ਰੈਪਰੇਸ਼ਨ ਕਰਵਾਈ ਜਾਏਗੀ, ਉਹਨਾਂ ਦੇ ਲਈ ਕੋਚਿੰਗ ਵੀ ਦੇਣ ਦਾ ਪ੍ਰਬੰਧ ਜਿਹੜਾ ਇਹਨਾਂ ਸਕੂਲਾਂ ਦੇ ਵਿੱਚ ਕੀਤਾ ਗਿਆ ਸੀਗਾ। ਸੋ ਇਸ ਮਕਸਦ ਦੇ ਨਾਲ ਇਹ ਸੁਸਾਇਟੀ ਜਿਹੜੀ ਸੀਗੀ 2014 ਦੇ ਵਿੱਚ ਜਿਹੜੀ ਸੀਗੀ 4 ਅਗਸਤ 2014 ਤੋਂ ਸੁਸਾਇਟੀ ਜਿਹੜੀ ਸੀਗੀ ਉਹਦੇ ਸਕੂਲ ਸਟਾਰਟ ਹੋਏ ਸੀਗੇ ਸਰ ਇਸ ਏਮ ਦੇ ਨਾਲ। ਦਲਜੀਤ, ਤੁਸੀਂ ਕਦੇ ਸੋਚਿਆ ਸੀ ਵੀ ਇਸ ਸਕੂਲ ਦੇ ਵਿੱਚ ਤੁਸੀਂ ਕਰੀਮ ਜਿਹੜੀ ਸਟੂਡੈਂਟ ਨੇ ਜਾਂ ਗਰੀਬ ਬੱਚੇ ਜਿਹੜੇ ਇੰਟੈਲੀਜੈਂਟ ਨੇ ਉਹਨਾਂ ਨੂੰ ਪੜ੍ਹਾਉਣ ਲਈ ਆ ਰਹੇ ਹੋ ਤੇ ਤੁਹਾਨੂੰ ਇਹ ਧਰਨੇ ਦੀ ਟ੍ਰੇਨਿੰਗ ਵੀ ਲੈਣੀ ਚਾਹੀਦੀ ਸੀਗੀ ਪਹਿਲਾਂ? ਮਤਲਬ ਇਹ ਹਾਲਾਤਾਂ ਦੇ ਵਿੱਚੋਂ ਗੁਜ਼ਰਨਾ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਕੀ ਸੋਚ ਕੇ ਆਏ ਸੀ ਤੇ ਅੱਜ ਕੀ ਹਾਲਾਤ ਬਣ ਚੁੱਕੇ ਨੇ? ਸਰ ਤੁਸੀਂ ਸ਼ਾਇਦ ਯਕੀਨ ਨਹੀਂ ਕਰੋਗੇ ਇਸ ਗੱਲ 'ਤੇ ਕਿ ਮੈਂ ਆਪਣੀ ਜੇ ਖੁਦ ਦੀ ਐਗਜ਼ਾਮਪਲ ਦੇਵਾਂ, ਤਾਂ ਉਸ ਤੋਂ ਪਹਿਲਾਂ ਮੇਰਾ ਸਕੂਲ ਦੇ ਵਿੱਚ ਪੜ੍ਹਾਉਣ ਦਾ ਐਕਸਪੀਰੀਅੰਸ ਨਹੀਂ ਸੀਗਾ। ਮੈਂ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਸੀਗੀ, ਇਸ ਤੋਂ ਪਹਿਲਾਂ ਬਸ ਵੀ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਦੀ ਸਾਡੀ ਉਹ ਕੁਆਲੀਫਿਕੇਸ਼ਨ ਸੀਗੀ। ਅਸੀਂ ਉਹ ਅਸਿਸਟੈਂਟ ਪ੍ਰੋਫੈਸਰ ਦੀ ਜੋਬ ਛੱਡ ਕੇ ਕਿ ਜੀ ਇੱਕ ਗਵਰਨਮੈਂਟ ਨੇ ਇੱਕ ਸਪੈਸ਼ਲ ਸਕੂਲ ਖੋਲ੍ਹੇ ਨੇ, ਇੱਕ ਗਵਰਨਮੈਂਟ ਜੋਬ ਆ, ਚਲੋ ਜੀ ਆਪਣਾ ਪ੍ਰਾਈਵੇਟ ਕਾਲਜ ਤੋਂ ਅਸੀਂ ਫਿਊਚਰ ਸਿਕਿਓਰ ਕਰਨ ਦੇ ਲਈ ਗਵਰਨਮੈਂਟ ਸਕੂਲ ਦੇ ਵਿੱਚ ਆਏ ਸੀਗੇ। ਐਂਡ ਅਸੀਂ ਖੁਦ ਹੈਰਾਨ ਸੀਗੇ ਆਪਣੀ ਸੁਸਾਇਟੀ ਦੀ ਗਵਰਨਿੰਗ ਬਾਡੀ ਦੇਖ ਕੇ, ਸਾਨੂੰ ਖੁਸ਼ੀ ਹੁੰਦੀ ਸੀਗੀ ਮਤਲਬ ਗਵਰਨਮੈਂਟ ਜਿਹੜਾ ਵਾ ਉਹ ਇੰਨਾ ਵਧੀਆ ਕੰਮ ਕਰਦੀ ਪਈ ਆ ਕਿ ਇੰਨਾ ਮਤਲਬ ਸਿਕਿਓਰ ਫਿਊਚਰ ਸਾਨੂੰ ਤੇ ਸਾਡੇ ਬੱਚਿਆਂ ਨੂੰ, ਜਿਹੜੇ ਬੱਚੇ ਉਹਨਾਂ ਸਕੂਲਾਂ 'ਚ ਪੜ੍ਹਨ ਵਾਲੇ ਸੀਗੇ ਉਹਨਾਂ ਦਾ, ਉਸ ਟਾਈਮ ਮਤਲਬ ਸਾਨੂੰ ਬਿਲਕੁਲ ਵੀ ਉਮੀਦ ਨਹੀਂ ਸੀਗੀ ਕਿ ਅੱਜ ਤੋਂ 7 ਸਾਲਾਂ ਬਾਅਦ ਸਾਡੀ ਇਹ ਕੰਡੀਸ਼ਨ ਹੋ ਜਾਏਗੀ ਕਿ ਸਾਨੂੰ ਸੜਕਾਂ 'ਤੇ ਧਰਨੇ ਲਾਉਣੇ ਪੈਣਗੇ, ਜਿਹੜੀ ਗਵਰਨਮੈਂਟ ਨੂੰ ਸ਼ਾਇਦ ਅਸੀਂ ਪ੍ਰੇਜ਼ ਕਰਦੇ ਪਏ ਸੀਗੇ ਕਿ ਉਹ ਇੰਨਾ ਵਧੀਆ ਉਪਰਾਲਾ ਉਹਨਾਂ ਨੇ ਕੀਤਾ, ਇੰਨਾ ਵਧੀਆ ਉਹਨਾਂ ਨੇ ਸਕੂਲ ਸਟਾਰਟ ਕੀਤੇ ਨੇ, ਉਸੇ ਗਵਰਨਮੈਂਟ ਦੇ ਅਗੇਂਸਟ ਸਾਨੂੰ ਧਰਨੇ ਜਿਹੜੇ ਉਹ ਸੜਕ 'ਤੇ ਲਾਉਣੇ ਪੈਣਗੇ। ਇਸ ਬਾਰੇ ਸਰ ਅਸੀਂ ਬਿਲਕੁਲ ਵੀ ਨਹੀਂ ਸੋਚਿਆ ਸੀਗਾ ਕਿਉਂਕਿ ਸਾਨੂੰ ਆਪਣਾ ਭਵਿੱਖ, ਆਪਣਾ ਫਿਊਚਰ ਕਦੀ ਵੀ ਹਨੇਰੇ ਦੇ ਵਿੱਚ ਨਹੀਂ ਲੱਗਾ ਸੀਗਾ ਅੱਜ ਤੱਕ। ਤੇ ਹੁਣ ਜਿਹੜੀਆਂ ਤੁਹਾਡੀਆਂ ਹੱਕੀ ਮੰਗਾਂ ਨੇ ਉਹ ਕਿੰਨੀਆਂ ਕੁ ਜਾਇਜ਼ ਨੇ ਤੇ ਕਿਹੜੀਆਂ ਮੰਗਾਂ ਨੇ? ਮੇਜਰਲੀ ਜੇ ਆਪਾਂ ਦੇਖਿਆ ਜਾਵੇ ਕਿ ਇਹ ਸਾਡੀਆਂ ਮੰਗਾਂ ਇੰਪੋਰਟੈਂਟ ਨੇ, ਇਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ, ਔਰ ਇਹਦਾ ਤੁਹਾਡੇ ਕੋਲੇ ਹੱਕ ਵੀ ਲੀਗਲੀ ਹੈਗਾ। ਮੈਂ ਇਸ ਗੱਲ ਨੂੰ ਜਾਣ ਬੁੱਝ ਕੇ ਚੱਕ ਰਿਹਾ ਕਿ ਤੁਹਾਡਾ ਹੱਕ ਲੀਗਲੀ ਵੀ ਹੈਗਾ, ਕਿਉਂਕਿ ਪੰਜਾਬ ਨਾਮੇ ਦਾ ਇੱਕ ਸਾਡਾ ਹਮੇਸ਼ਾ ਫਿਲੋਸਫੀ ਰਹੀ ਹੈ ਕਿ ਅਸੀਂ ਇੱਕ ਪਾਸੜ ਗੱਲ ਨਹੀਂ ਕਰ ਰਹੇ,
ਕਿ ਅਸੀਂ ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ ਬਟ ਉਹ ਹੱਕੀ ਮੰਗ ਵੀ ਹੈਗੀ ਆ ਜੋ ਸਮਾਜ ਨੇ ਜਾਂ ਸਰਕਾਰ ਨੇ ਤੁਹਾਨੂੰ ਦੇਣੀ ਹੈਗੀ ਆ ਉਹ ਵੀ ਸਾਨੂੰ ਪਲੀਜ਼ ਦੱਸੋ ਸਰ ਮੰਗ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਅੱਗੇ ਉਹ ਮੰਗ ਜਾਇਜ਼ ਹੈ ਕਿ ਨਹੀਂ ਹੈ ਉਹ ਤੁਸੀਂ ਖੁਦ ਡਿਸਾਈਡ ਕਰ ਲਓ ਕਿ ਉਹ ਕਿਸ ਹੱਦ ਤੱਕ ਜਿਹੜੀ ਆ ਉਹ ਜਾਇਜ਼ ਹੈ ਜਾਂ ਨਹੀਂ ਜਾਇਜ਼ ਹੈ ਜਦੋਂ 2014 ਦੇ ਵਿੱਚ ਸਾਡੀ ਜਿਹੜੀ ਸੀਗੀ ਰਿਕਰੂਟਮੈਂਟ ਕੀਤੀ ਗਈ ਸੀਗੀ ਇਹਨਾਂ ਸਕੂਲਾਂ ਦੇ ਵਿੱਚ ਸਾਡੀ ਰਿਕਰੂਟਮੈਂਟ ਦਾ ਪ੍ਰੋਸੈਸ ਸਾਡੀ ਪਹਿਲਾਂ ਐਲੀਜੀਬਿਲਟੀ ਦੇਖ ਲਓ ਕਿ ਮਤਲਬ ਇੱਥੇ ਟੀਚਰ ਲੱਗਣ ਲਈ ਐਲੀਜੀਬਿਲਟੀ ਕੀ ਸੀਗੀ ਉਹ ਸਾਡੀ ਜੋ ਬੇਸਿਕ ਐੱਮ ਏ ਸੀ ਅਤੇ ਬੀ ਐੱਡ ਸੀਗੀ ਐੱਮ ਏ ਦੇ ਵਿੱਚੋਂ 55% ਮਾਰਕਸ ਬੀ ਐੱਡ ਦੇ ਵਿੱਚੋਂ 55% ਮਾਰਕਸ ਇਹ ਸਿਰਫ ਐਲੀਜੀਬਿਲਟੀ ਸੀਗੀ ਅਪਲਾਈ ਕਰਨ ਦੀ ਉਸ ਤੋਂ ਬਾਅਦ ਸਾਡਾ ਇੱਕ ਟੈਸਟ ਲਿਆ ਗਿਆ ਐਂਟਰੈਂਸ ਟੈਸਟ ਜਿਹੜਾ ਉਸ ਟਾਈਮ ਵੀ ਅਤੇ ਹੁਣ ਵੀ ਜਦੋਂ ਵੀ ਲਿਆ ਜਾਂਦਾ ਉਹ ਜਿਹੜਾ ਨੈਟ ਦਾ ਐਗਜ਼ਾਮ ਹੁੰਦਾ ਸਾਡਾ ਸਬਜੈਕਟ ਦਾ ਉਸ ਲੈਵਲ ਤੋਂ ਵੀ ਟਫ ਸੀਗਾ ਐਂਡ ਉਸ ਐਂਟਰੈਂਸ ਐਗਜ਼ਾਮ ਤੋਂ ਬਾਅਦ ਸਾਡੀ ਟੀਚਿੰਗ ਡੈਮੋ ਲਈ ਗਈ ਮਤਲਬ ਯੂਨੀਵਰਸਿਟੀ ਦੇ ਵਿੱਚ ਜਿਹੜੇ ਯੂਨੀਵਰਸਿਟੀ ਦੇ ਪ੍ਰੋਫੈਸਰ ਸੀਗੇ ਉਹਨਾਂ ਦੀ ਕਲਾਸ ਦੇ ਵਿੱਚ ਸਾਡੀ ਟੀਚਿੰਗ ਡੈਮੋ ਲਈ ਗਈ ਸਾਡੇ ਕੋਲ ਪੜ੍ਹਾ ਕੇ ਦੇਖਿਆ ਗਿਆ ਕਿ ਅਸੀਂ ਕਿੰਨਾ ਵਧੀਆ ਕਲਾਸ ਦੇ ਵਿੱਚ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ ਐਂਡ ਉਸ ਤੋਂ ਬਾਅਦ ਇੱਕ 12 ਬੰਦਿਆਂ ਦੇ ਪੈਨਲ ਦੇ ਵਿੱਚ ਸਾਡੀ ਇੰਟਰਵਿਊ ਲਈ ਗਈ ਉਹ 12 ਬੰਦੇ ਕਿਹੜੇ ਸੀਗੇ ਜਿਹੜੇ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਜ਼ ਦੇ ਉਸ ਡਿਪਾਰਟਮੈਂਟ ਦੇ ਐੱਚ ਓ ਡੀ ਸੀਗੇ ਉਹਨਾਂ ਦੇ ਥਰੂ ਸਾਡੀ ਜਿਹੜੀ ਆ ਉਹ ਇੰਟਰਵਿਊ ਲਈ ਗਈ ਐਂਡ ਉਸ ਪ੍ਰੋਸੈਸ ਨੂੰ ਕਲੀਅਰ ਕਰਕੇ ਅਸੀਂ ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਉਹ ਪੜ੍ਹਾਉਣ ਦੇ ਲਈ ਸਿਲੈਕਟ ਹੋਏ ਸੀਗੇ ਇਹ ਸਾਡੀ ਸਿਲੈਕਸ਼ਨ ਪ੍ਰੋਸੀਜਰ ਸੀਗਾ ਜਿਹੜੀ ਸਾਡੀ ਐਡਵਰਟੀਜ਼ਮੈਂਟ ਦਿੱਤੀ ਗਈ ਸੀਗੀ ਉਦੋਂ 2014 ਦੇ ਵਿੱਚ ਉਹਦੇ ਵਿੱਚ ਸਾਡੀ ਬੇਸ ਲਿਖਿਆ ਗਿਆ ਸੀਗਾ ਕਿ ਜੋ ਗ੍ਰੇਡ ਪੇ ਹੁੰਦੀ ਆ ਲੈਕਚਰਾਰ ਦੀ 5400 ਗ੍ਰੇਡ ਪੇ ਉਹਦੇ ਨਾਲ ਜਿੰਨੇ ਵੀ ਇਨਸੈਂਟਿਵਸ ਮਿਲਦੇ ਨੇ ਉਹ ਸਾਰੇ ਜਿਹੜੇ ਤੁਹਾਨੂੰ ਦਿੱਤੇ ਜਾਣਗੇ ਬਟ ਪਹਿਲਾ ਧੱਕਾ ਤਾਂ ਸਾਡੇ ਨਾਲ ਸਰ ਉਦੋਂ ਹੋਇਆ ਕਿ ਐਡਵਰਟੀਜ਼ਮੈਂਟ ਦੇ ਵਿੱਚ ਕੁਛ ਹੋਰ ਸੀਗਾ ਜਿਹੜੀ ਅਪੁਆਇੰਟਮੈਂਟ ਲੈਟਰ ਸਾਡੇ ਹੱਥ 'ਚ ਫੜਾਈ ਗਈ ਸਾਡੀ ਪੇ ਫਿਕਸਡ ਕਰ ਦਿੱਤੀ ਗਈ ਕਿ ਤੁਹਾਨੂੰ ਜੀ 38,570 ਰੁਪਈਏ ਜਿਹੜੇ ਉਹ ਮਹੀਨੇ ਜਿਹੜੇ ਫਿਕਸਡ ਮਿਲਿਆ ਕਰਨਗੇ ਉਹਦੇ ਵਿੱਚ ਤੁਹਾਨੂੰ ਕੋਈ ਇਨਕਰੀਜ਼ ਜਾਂ ਕੋਈ ਗ੍ਰੇਡ ਪੇ ਜਾਂ ਕੋਈ ਇਨਸੈਂਟਿਵ ਹੋਰ ਨਹੀਂ ਮਿਲੂਗਾ ਪਹਿਲਾ ਧੱਕਾ ਸਾਡੇ ਨਾਲ ਸਰ ਉਦੋਂ ਹੋਇਆ ਉਸ ਤੋਂ ਬਾਅਦ ਕੀ ਹੁੰਦਾ ਰਿਹਾ ਕਿ ਸਾਲ ਪਹਿਲਾਂ ਸਾਨੂੰ ਇਹ ਉਮੀਦ ਸੀਗੀ ਕਿ ਇੱਕ ਸਾਲ ਚਲੋ ਜੀ ਸਾਨੂੰ ਕੰਟਰੈਕਟ 'ਤੇ ਰੱਖਣਗੇ ਉਸ ਤੋਂ ਬਾਅਦ ਜੋ ਗਵਰਨਮੈਂਟ ਦਾ ਪ੍ਰੋਸੈਸ ਹੁੰਦਾ ਕਿ ਸਾਲ ਬਾਅਦ ਰੈਗੂਲਰ ਕੀਤਾ ਜਾਂਦਾ 2 ਸਾਲ ਬਾਅਦ ਰੈਗੂਲਰ ਕੀਤਾ ਜਾਂਦਾ ਸਾਨੂੰ ਰੈਗੂਲਰ ਨਹੀਂ ਕੀਤਾ ਗਿਆ ਅਸੀਂ ਵਾਰ ਵਾਰ ਮੰਗ ਕੀਤੀ ਬਹੁਤ ਸਾਰੇ ਸਾਥੀ ਜਿਹੜੇ ਅਸੀਂ 22 ਜਾਣੇ ਜਿਹੜੇ ਸੀ 2014 ਦੇ ਵਿੱਚ ਜੇ ਅਸੀਂ ਅੰਮ੍ਰਿਤਸਰ ਸਕੂਲ ਦੀ ਗੱਲ ਕਰੀਏ ਤਾਂ 22 ਜਾਣੇ ਜਿਹੜੇ ਸੀ ਉਹ ਅਪੁਆਇੰਟ ਹੋਏ ਸੀਗੇ ਜਿਹੜੇ 2016 ਦੇ ਵਿੱਚ 22 ਦੇ ਵਿੱਚੋਂ ਅਸੀਂ ਸਿਰਫ 9 ਜਾਣੇ ਸਕੂਲ 'ਚ ਰਹਿ ਗਏ ਬਾਕੀ ਸਾਰੇ ਟੀਚਰ ਛੱਡ ਕੇ ਜਿਹੜੇ ਆ ਉਹ ਦੂਜੇ ਗਵਰਨਮੈਂਟ ਸਕੂਲ ਦੇ ਵਿੱਚ ਜਿਹੜੇ ਸੀ ਮਾਸਟਰ ਕੇਡਰ ਮਤਲਬ ਲੈਕਚਰਾਰ ਤੋਂ ਫਿਰ ਮਾਸਟਰ ਕੇਡਰ ਡਿਮੋਟ ਹੋਣ ਲਈ ਵੀ ਉਹ ਰੈਡੀ ਹੋ ਗਏ ਕਿਉਂਕਿ ਉਹਨਾਂ ਨੂੰ ਆਪਣੀ ਸੇਫਟੀ ਸਿਕਿਉਰਿਟੀ ਫਿਊਚਰ ਦੀ ਨਜ਼ਰ ਆਉਂਦੀ ਸੀਗੀ ਉਸ ਤੋਂ ਬਾਅਦ ਇਹ ਪ੍ਰੋਸੈਸ ਸ਼ੁਰੂ ਹੋਇਆ 2016 ਆਨਵਰਡ ਕਿ ਹਰ ਸਾਲ ਜਿਹੜੀ ਮੈਰੀਟੋਰੀ ਸਕੂਲਾਂ ਦੀ ਭਰਤੀ ਕੀਤੀ ਜਾਂਦੀ ਸੀਗੀ ਜਦੋਂ ਵੀ ਕਿਤੇ ਵੀ ਮਤਲਬ ਰੈਗੂਲਰ ਭਰਤੀ ਕੀਤੀ ਜਾਂਦੀ ਸੀਗੀ ਅਤੇ ਮੈਰੀਟੋਰੀਅਸ ਸਕੂਲਾਂ ਦੇ ਕੰਟਰੈਕਚੁਅਲ ਸਟਾਫ ਜਿਹੜਾ ਛੱਡ ਕੇ ਉੱਧਰ ਜਾਈ ਜਾਂਦਾ ਸੀਗਾ ਟੈਸਟ ਦਿੰਦੇ ਸੀਗੇ ਕਿਉਂਕਿ ਜਿਹੜਾ ਬੰਦਾ ਇੰਨੇ ਟਫ ਪ੍ਰੋਸੈਸ ਦੇ ਵਿੱਚ ਸਿਲੈਕਟ ਹੋ ਕੇ ਆਇਆ ਉਹਦੇ ਲਈ ਕੋਈ ਵੀ ਹੋਰ ਟੈਸਟ ਕਲੀਅਰ ਕਰਨਾ ਇੰਨਾ ਸੌਖਾ ਔਖਾ ਕੰਮ ਨਹੀਂ ਸੀਗਾ ਸੋ ਟੈਸਟ ਦਿੰਦੇ ਸੀਗੇ ਅਤੇ ਟੌਪ ਰੈਂਕਰ ਹਮੇਸ਼ਾ ਮੈਰੀਟੋਰੀਅਸ ਦੇ ਟੀਚਰਸ ਹੁੰਦੇ ਸੀਗੇ ਅਤੇ ਗਵਰਨਮੈਂਟ ਜਿਹੜੇ ਸੀਗੇ ਉਸ ਟਾਈਮ ਦੇ ਸਾਡੇ ਐਜੂਕੇਸ਼ਨ ਸੈਕਟਰੀ ਸੀਗੇ ਜਦੋਂ ਅਸੀਂ ਉਹਨਾਂ ਦੇ ਸਾਹਮਣੇ ਮੰਗ ਚੱਕੀ ਨਾ ਕਿ ਸਰ ਦੇਖੋ ਹਰ ਸਾਲ ਸਟਾਫ ਛੱਡ ਕੇ ਜਾਂਦਾ ਅਤੇ ਤੁਹਾਨੂੰ ਨਵੀਂ ਭਰਤੀ ਕਰਨੀ ਪੈਂਦੀ ਹੈ ਸਕੂਲ ਦਾ ਉਹ ਜਿਹੜਾ ਸਿਸਟਮ ਆ ਉਹ ਸੈੱਟ ਨਹੀਂ ਹੋ ਰਿਹਾ ਅਤੇ ਮੈਨੂੰ ਅਜੇ ਵੀ ਯਾਦ ਆ ਕਿ ਸਾਡੀ ਉਸ ਮੀਟਿੰਗ ਦੇ ਵਿੱਚ ਸਾਡੇ ਐਜੂਕੇਸ਼ਨ ਸੈਕਟਰ ਨੇ ਕੀ ਜਵਾਬ ਦਿੱਤਾ ਸੀਗਾ ਕਿ ਜੋ ਜਾ ਰਿਹਾ ਜਾਣ ਦਿਓ ਆਪਾਂ ਨਵੇਂ ਬੰਦੇ ਰੱਖ ਲਵਾਂਗੇ ਸੋ ਜਦੋਂ ਗਵਰਨਮੈਂਟ ਦਾ ਐਟੀਟਿਊਡ ਹੀ ਇਹ ਵਾਲਾ ਕਿ ਜਿਹੜਾ ਜਾਣ ਦਿਆ ਉਹਨੂੰ ਜਾਣ ਦਿਓ ਅਤੇ ਸਾਨੂੰ ਕਿਤੇ ਨਾ ਕਿਤੇ ਹੁਣ ਮਤਲਬ ਇਹ ਅਹਿਸਾਸ ਹੋਇਆ ਕਿ ਅਸੀਂ ਬੜੇ ਅੱਜ ਤੱਕ ਜਿਹੜੇ ਆ ਉਹ ਸਰਕਾਰ ਦੇ ਬੀਬੇ ਬੱਚੇ ਬਣ ਕੇ ਬੈਠੇ ਰਹੇ ਹਾਂ ਅਸੀਂ ਬਹੁਤ ਮਤਲਬ ਜਿੱਥੇ ਨਾਮ ਦੀ ਗੱਲ ਆਉਂਦੀ ਹੈ ਨਾ ਕਿ ਕੀ ਹੈ ਜੀ ਐਜੂਕੇਸ਼ਨ ਦੇ ਵਿੱਚ ਪੰਜਾਬ ਦੀ ਕੀ ਪ੍ਰਾਪਤੀ ਹੈ ਅਤੇ ਪਹਿਲੀ ਪ੍ਰਾਪਤੀ ਕੀ ਹੁੰਦੀ ਹੈ ਮੈਰੀਟੋਰੀਅਸ ਸਕੂਲ ਰਿਜ਼ਲਟ ਸ਼ੋਅ ਕਰਨੇ ਆ ਮੈਰੀਟੋਰੀਅਸ ਸਕੂਲ ਤੁਸੀਂ 2016 ਦੇ ਵਿੱਚ ਸਾਡਾ ਫਸਟ ਬੈਚ ਜਿਹੜਾ ਸੀਗਾ ਉਹ ਪਾਸ ਹੋਇਆ ਸੀਗਾ ਬੋਰਡ ਦੇ ਐਗਜ਼ਾਮ 2016 ਤੋਂ ਲੈ ਕੇ 2021 ਦੇ ਵਿੱਚ ਦੇਖ ਲਓ ਕਿ ਅੱਜ ਤੱਕ ਸਭ ਤੋਂ ਜ਼ਿਆਦਾ ਪਾਸ ਪਰਸੈਂਟੇਜ ਕਿੰਨਾ ਸਕੂਲਾਂ ਦੀ ਹੁੰਦੀ ਹੈ ਜਿਹੜੀ ਬੋਰਡ ਦੀ ਸਾਈਟ 'ਤੇ ਆਉਂਦੀ ਆ ਮੈਰੀਟੋਰੀਅਸ ਸਕੂਲਾਂ ਦੀ ਇਹ ਸਾਡੀ ਅਚੀਵਮੈਂਟ ਆ ਹਰ ਸਾਲ ਸਾਡੇ ਜਿਹੜੇ 500 ਬੱਚੇ ਪਲੱਸ 2 ਦੇ ਹੁੰਦੇ ਨੇ 500 ਦੇ ਵਿੱਚੋਂ 200-250 ਬੱਚਾ ਜਿਹੜਾ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਕੇ ਅੱਗੇ ਜਾਂਦਾ ਯੂਨੀਵਰਸਿਟੀਜ਼ ਦੇ ਵਿੱਚ ਐਡਮਿਸ਼ਨ ਲੈਂਦੇ ਨੇ ਕੁਛ ਬੱਚੇ ਗਰੀਬ ਘਰਾਂ ਦਾ ਹੋਣ ਕਰਕੇ ਉਹ ਫੀਸ ਨਹੀਂ ਪੇ ਕਰ ਪਾਉਂਦੇ ਅਤੇ ਉਹਨਾਂ ਨੂੰ ਜਿਹੜੇ ਆ ਉਹ ਸਿੰਪਲ ਕਾਲਜ ਐਡਮਿਸ਼ਨ ਲੈਣੀ ਪੈਂਦੀ ਹੈ ਇਹ ਸਾਡੀ ਅਚੀਵਮੈਂਟ ਆ ਇਹ ਸਾਡੀ ਕੁਆਲੀਫਿਕੇਸ਼ਨ ਆ ਅਤੇ ਅਸੀਂ ਮੰਗ ਕੀ ਰਹੇ ਹਾਂ ਕਿ 2018 ਦੇ ਵਿੱਚ ਗਵਰਨਮੈਂਟ ਨੇ ਕੀ ਕੀਤਾ ਕਿ ਇੱਕ ਨੋਟਿਸ ਕੱਢਿਆ ਕਿ ਸਾਰੀਆਂ ਸੁਸਾਇਟੀਆਂ ਨੂੰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਮਰਜ ਕਰਨ ਜਾ ਰਹੇ ਹਾਂ ਜੀ SSA ਰਮਸਾ ਆਦਰਸ਼ ਸਕੂਲ ਮਾਡਲ ਸਕੂਲ ਅਤੇ ਮੈਰੀਟੋਰੀਅਸ ਸਕੂਲ ਇਹਨਾਂ ਨੂੰ ਅਸੀਂ ਡਿਪਾਰਟਮੈਂਟ 'ਚ ਮਰਜ ਕਰਨਾ ਚਾਹ ਰਹੇ ਹਾਂ ਅਤੇ ਜਿਹੜੇ ਜਿਹੜੇ ਵੀ ਟੀਚਰ ਜਿਹੜੇ ਨੇ ਉਹ ਬੇਸਿਕ ਸੈਲਰੀ 'ਤੇ
वापस 10,000 ते जाके जे ओ डिपार्टमेंट दे विच आना चाहते ने तो ऑप्शन दे सकते हैं। असी 2018 दे विच सारे मैरिटोरियस टीचर्स, क्योंकि सानू अपना फ्यूचर जिहड़ा सीगा ना अपने दिल ते पत्थर रख के असी अपनी सैलरी घटा के बेसिक सैलरी दे उपर भी रेगुलर होने दे लई रेडी हो गए। असी अपनी सहमति दित्ती, ऑप्शन क्लिक की, एक्सैप्ट की, पर साडे नाल फिर धक्का होया कि 2018 दे विच SSA रंसा आदर्श मॉडल स्कूल सारे टीचर्स नू रेगुलर कर दिता गया ते मैरिटोरियस टीचर्स फिर छड दिते गए। हुण असी अज तक उस नोटिफिकेशन की वेट करते हैं कि जिस नोटिफिकेशन के थ्रू SSA रमसा नू रेगुलर किया गया सीगा, सानू भी उस नोटिफिकेशन के थ्रू, क्योंकि गवर्नमेंट ने खुद पॉलिसी बनाई सी, साडा नाम विच लिखिया सीगा, फिर सानू रेगुलर क्यों नहीं किया जा रहा। सो साडी मंग यही आ कि सानू वो 2018 दे नोटिफिकेशन जिहड़ा गवर्नमेंट ने खुद सानू दिता सीगा, वो नोटिफिकेशन जिहड़ा वा वो लागू करके उस पॉलिसी के थ्रू सानू डिपार्टमेंट दे विच रेगुलर किया जाए। सो मैनू नहीं लगता कि ये कोई भी नजायज़, क्योंकि असी एक प्रॉपर प्रोसीजर दे विचों लंघ के आए हैं। असी हर एक क्वालिफिकेशन जो एक रेगुलर इंप्लॉय की होनी चाहिए वो रखते हैं, तो उस तो बाद सानू रेगुलर क्यों नहीं किया जा रहा, असी अज भी समझने विच नाकामयाब आ कि गवर्नमेंट क्यों नहीं सानू विचार रही रेगुलर करने वास्ते। दलजीत, जदों तुहानू उन्होंने एजुकेशन डिपार्टमेंट ने रमसा दे नाल या दूसरे आदर्श नाल रेगुलराइज करन दा एक सिलसिला शुरू कर दिता सी, तुसीं सारयां ने सिलसिले वज अपनियां नामजदगियां दाखल कर दित्तियां सन, उस तो बाद सरकार ने जे केस लटकाया तो की तुसी अदालत दी अदालत दा दरवाजा नहीं खड़काया कि सानू दुरकारिया जा रहा, सानू परा कीता जा रहा। सर असी अज तक तो उस नोटिफिकेशन की ही वेट करते रहे सीगे, सानू सीगा कि शायद जदों भी असी अप्रोच करते सीगे, क्योंकि उस टाइम एजुकेशन मिनिस्टर OP सोनी सीगे, असी OP सोनी नू वार वार अप्रोच करते रहे, असी सर नू मिले कि सर तुसी सानू क्यों नहीं रेगुलर किया, तो सानू लारे लाए जा रहे सीगे कि पहले SSA रमसा वाला काम नबेड़ लिए जी, तुहानू भी कर रहे हैं कर रहे हैं कर रहे हैं। असी उन्हां लारियां दे विच ही 3 साल लंघा दिते आ सर, असी वो जदों भी असी जाने सानू अज तक जवाब यह नहीं मिले कि तुहानू नहीं कर रहे, कर रहे हैं जी कर रहे हैं, पर उन्हां लारियां च साढ़े 7 साल जिहड़े ने लंघ चुके ने सर, हुण लारियां तो अक के सानू सड़कां ते आउणा पिया। मैं तुहाडे तों जरूर एक हैल्प चाहूंगा कि जिहड़ा तुहाडा मेमोरेंडम हैगा सोसाइटीज दा, तुहाडे अपॉइंटमेंट लैटर या नोटिफिकेशन आए सी, तुसीं पंजाब नावां नाल जरूर सांझे करियो सुखविंदर जी नाल, असीं साडे जरूर सर मैं जरूर हां जी साडे मुअज्जज लीगल जिहड़े संपादक हैगे ने ਉਹਨਾਂ ਨਾਲ ਅਸੀਂ ਜ਼ਰੂਰ ਡਿਸਕਸ ਕਰਾਂਗੇ, ਜੋ ਵੀ ਤੁਹਾਨੂੰ ਲੀਗਲ ਹੈਲਪ ਕਰ ਸਕਦੇ ਹੋਏ ਅਸੀਂ ਜ਼ਰੂਰ ਕਰਾਂਗੇ, ਔਰ ਇੱਕ ਘੱਟੋ ਘੱਟ ਰਾਹ ਤਾਂ ਦਿਖਾ ਸਕਦੇ ਹਾਂ ਕਿ ਤੁਸੀਂ ਇਸ ਰਾਹ ਜਾ ਕੇ ਆਪਣੇ ਹੱਕ ਲੈ ਸਕਦੇ ਹੋ। ਪਰ ਹੁਣ ਜੇ ਤੁਹਾਡੀ ਕੱਲ ਧਰਨਾ ਤੁਸੀਂ ਪ੍ਰਗਟ ਸਿੰਘ ਦੇ ਘਰ ਦੇ ਅੱਗੇ ਦਿੱਤਾ ਸੀ, ਉਹਦੇ ਵਿੱਚੋਂ ਆਊਟਕਮ ਕੀ ਆਈ ਦਲਜੀਤ ਨਿਕਲ ਗਏ? ਸਰ ਉਹਦੇ ਵਿੱਚ ਪਹਿਲਾਂ ਤਾਂ ਪ੍ਰਸ਼ਾਸਨ ਨੇ ਸਾਨੂੰ ਬਿਲਕੁਲ ਨਹੀਂ ਵਿਚਾਰਿਆ ਜੇ ਅਸੀਂ ਇਹ ਦੱਸੀਏ, ਤੇ ਅਸੀਂ 12 ਵਜੇ ਦੇ ਪ੍ਰਗਟ ਸਿੰਘ ਦੇ ਘਰ ਦੇ ਬਾਹਰ ਬੈਠੇ ਸੀਗੇ, ਉਹਨਾਂ ਦੇ ਘਰ ਤੋਂ 700 ਮੀਟਰ ਪਹਿਲਾਂ ਬੈਰੀਕੇਡ ਲਗਾਏ ਸੀਗੇ, ਪਹੁੰਚ ਕਰਨੀ ਬੜੀ ਦੂਰ ਸੀਗੀ, ਜਿਹੜਾ ਪੁਲਿਸ ਪ੍ਰਸ਼ਾਸਨ ਉੱਥੇ ਖੜਾ ਸੀਗਾ ਉਹਨਾਂ ਨੂੰ ਇੱਦਾਂ ਲੱਗ ਰਿਹਾ ਸੀਗਾ ਕਿ ਇਹ ਆਏ ਨੇ ਥੋੜ੍ਹੀ ਦੇਰ ਰੌਲਾ ਪਾਉਣਗੇ ਅਤੇ ਚਲੇ ਜਾਣਗੇ। ਸੋ ਸਾਡੇ ਵੱਲੋਂ ਉੱਥੇ ਜਿਹੜਾ ਸੀ ਰੋਸ ਪ੍ਰਦਰਸ਼ਨ ਕੀਤਾ ਗਿਆ, ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਦਾ ਪ੍ਰਸ਼ਾਸਨ ਸੀਗਾ ਉਹਨਾਂ ਨੇ ਸਾਡੀ ਮੀਟਿੰਗ ਜਿਹੜੀ ਉਹ ਫਿਕਸਡ ਕਰਵਾਈ ਹੈ ਸ਼ਨੀਵਾਰ ਸਵੇਰੇ 9 ਵਜੇ ਦੀ, ਇਹ ਸੈਟਰਡੇ 27 ਤਰੀਕ ਨੂੰ ਸਵੇਰੇ 9 ਵਜੇ ਦੀ ਐਜੂਕੇਸ਼ਨ ਮਿਨਿਸਟਰ ਦੇ ਨਾਲ ਸਾਡੀ ਮੀਟਿੰਗ ਜਿਹੜੀ ਉਹਨਾਂ ਨੇ ਫਿਕਸਡ ਕਰਵਾਈ ਆ ਕਿ ਉਸ ਮੀਟਿੰਗ ਦੇ ਵਿੱਚ ਤੁਹਾਡੀ ਇਸ ਪ੍ਰੋਬਲਮ ਦਾ ਹੱਲ ਜਿਹੜਾ ਉਹ ਜ਼ਰੂਰ ਨਿਕਲੇਗਾ। ਸੋ ਅਸੀਂ ਵੇਟ ਕਰ ਰਹੇ ਹਾਂ ਉਸ ਸ਼ਨੀਵਾਰ ਸਵੇਰੇ 9 ਵਜੇ ਦੇ ਕਿ ਸਾਨੂੰ ਕੀ ਉੱਥੋਂ ਦੁਬਾਰਾ ਲਾਰਾ ਜਿਹੜਾ ਉਹ ਗਵਰਨਮੈਂਟ ਵੱਲੋਂ ਮਿਲਦਾ ਹੈ। ਕਿੱਥੇ ਕਿੱਥੇ ਸਭਾ ਕਿੱਥੇ ਨਿਸ਼ਚਿਤ ਹੋਇਆ? ਸਮਾਂ ਤਾਂ ਮਿਲ ਗਿਆ ਸਰ, ਉਹਨਾਂ ਦੀ ਜਲੰਧਰ ਰਿਹਾਇਸ਼ ਵਿਖੇ ਸਰ, ਉਹਨਾਂ ਦੇ ਜਿਹੜਾ ਜਲੰਧਰ ਘਰ ਨੇ ਉੱਥੇ ਸਵੇਰੇ 9 ਵਜੇ ਮੀਟਿੰਗ ਹੈ ਜੀ ਸ਼ਨੀਵਾਰ। ਕੀ ਤੁਸੀਂ ਲੋਕ ਪਹਿਲਾਂ ਵੀ ਪ੍ਰਗਟ ਸਿੰਘ ਨੂੰ ਮਿਲੇ ਹੈਗੇ ਹੋ? ਪਹਿਲਾਂ ਉਹਨਾਂ ਨੇ ਕੀ ਤੁਹਾਨੂੰ ਭਰੋਸੇ ਦਿੱਤੇ ਸੀ? ਸਰ ਅਸੀਂ ਹਰ ਵਾਰ ਸਿਰਫ ਪ੍ਰਗਟ ਸਿੰਘ ਨੂੰ ਨਹੀਂ, ਹਰ ਵਿਧਾਇਕ ਨੂੰ, ਹਰ MLA ਨੂੰ, ਹਰ MP ਨੂੰ ਮਿਲ ਚੁੱਕੇ ਹਾਂ, ਐਂਡ ਹਰ ਵਾਰੀ ਮਤਲਬ ਸਾਨੂੰ ਇਹੀ ਮਿਲਦਾ ਹੈ ਕਿ ਤੁਹਾਡੀ ਮੰਗ ਜਾਇਜ਼ ਹੈ, ਐਂਡ ਸਾਨੂੰ ਅਸੀਂ ਪ੍ਰਗਟ ਸਿੰਘ ਨਾਲ ਸਾਡੀ ਜਿਹੜੀ ਪਹਿਲਾਂ ਮੀਟਿੰਗ ਵੀ ਹੋਈ ਹੈ ਉਹਨਾਂ ਨੇ ਖੁਦ ਸਾਨੂੰ ਇੰਨਾ ਕਿਹਾ ਹੈ ਕਿ ਤੁਹਾਡੇ ਤੋਂ ਵੱਧ ਜਾਇਜ਼ ਮੰਗ ਵਾਲਾ ਬੰਦਾ ਕੋਈ ਨਹੀਂ ਇਸ ਟਾਈਮ ਹੈਗਾ, ਸਭ ਤੋਂ ਜਾਇਜ਼ ਮੰਗ ਜੇ ਕੋਈ ਕਰ ਰਿਹਾ ਇਸ ਟਾਈਮ ਸਰਕਾਰ ਤੋਂ, ਐਂਡ ਉਹ ਵੀ ਬਿਨਾਂ ਕਿਸੇ ਵਿੱਤੀ ਬੋਝ ਤੇ। ਜੇ ਅਸੀਂ ਕਿਸੇ ਹੋਰ ਦੀ ਗੱਲ ਨਹੀਂ ਕਰਦੇ, ਅਸੀਂ ਆਪਣੀ ਗੱਲ ਕਰਦੇ ਹਾਂ, ਤੇ ਸਾਨੂੰ ਰੈਗੂਲਰ ਕਰਨ ਦੇ ਵਿੱਚ ਸਰਕਾਰ ਦੇ ਉੱਪਰ
ਉੱਪਰ ਕੋਈ ਵਿੱਤੀ ਬੋਝ ਵੀ ਨਹੀਂ ਪੈਣਾ ਹੈਗਾ ਕਿਉਂਕਿ ਅਸੀਂ ਆਪਣੀ ਸੈਲਰੀ ਵੀ ਘਟਾਉਣ ਨੂੰ ਰੈਡੀ ਹਾਂ ਜਿੰਨੀ ਸੈਲਰੀ ਸਾਨੂੰ ਮਿਲਦੀ ਪਈ ਆ ਅਸੀਂ ਰੈਡੀ ਹਾਂ ਕਿ ਸਾਨੂੰ ਬੇਸਿਕ ਸੈਲਰੀ ਦਿੱਤੀ ਜਾਵੇ ਅਸੀਂ 2 ਸਾਲਾਂ ਲਈ 3 ਸਾਲਾਂ ਲਈ ਜਿੰਨਾ ਵੀ ਬੇਸਿਕ ਸੈਲਰੀ ਗਵਰਨਮੈਂਟ ਦੀ ਜੋ ਪੋਲਿਸੀ ਉਹਦੇ ਅੱਗੇ ਉਹਦੇ ਵਿੱਚ ਹੀ ਰੈਗੂਲਰ ਹੋਣ ਲਈ ਰੈਡੀ ਹਾਂ ਸੋ ਕੋਈ ਵਿੱਤੀ ਬੋਝ ਵੀ ਨਹੀਂ ਪੈਣਾ ਕੁਆਲੀਫਿਕੇਸ਼ਨ ਅਸੀਂ ਸਾਰੀ ਰੱਖੀ ਆ ਪ੍ਰੋਪਰ ਪ੍ਰੋਸੀਜਰ ਸਾਡਾ ਰਿਕਰੂਟਮੈਂਟ ਦਾ ਫੋਲੋ ਹੋਇਆ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਰੈਗੂਲਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਕੋਈ ਪ੍ਰੋਬਲਮ ਹੋਣੀ ਚਾਹੀਦੀ ਉਹਨਾਂ ਨੇ ਬੋਲਿਆ ਸੀਗਾ ਕਿ 6 ਅਕਤੂਬਰ ਨੂੰ ਉਹਨਾਂ ਨੇ ਬੋਲਿਆ ਸੀਗਾ ਕਿ 1 ਹਫ਼ਤੇ ਦੇ ਵਿੱਚ ਮੈਂ ਤੁਹਾਡੀ ਰੈਗੂਲਾਈਜੇਸ਼ਨ ਦਾ ਪ੍ਰੋਸੈਸ ਜਿਹੜਾ ਵਾ ਉਹ ਕੰਪਲੀਟ ਕਰ ਲੂੰਗਾ ਕੱਲ ਵੀ ਉਹਨਾਂ ਦੇ ਪੀਏ ਨਾਲ ਜਦੋਂ ਸਾਡੀ ਗੱਲ ਹੋਈ ਹੈ ਤਾਂ ਉਹਨਾਂ ਨੇ ਸਾਨੂੰ ਇਹੀ ਜਵਾਬ ਦਿੱਤਾ ਕਿ ਤੁਹਾਡਾ ਸਾਰਾ ਪ੍ਰੋਸੈਸ ਜਿਹੜਾ ਵਾ ਮਤਲਬ ਫਾਈਲ ਕੰਪਲੀਟ ਹੋ ਕੇ CM ਦੇ ਟੇਬਲ ਤੇ ਪਈ ਹੈ ਹੋਰ CM ਨਾਲ ਡਿਸਕਸ ਕਿਉਂ ਨਹੀਂ ਹੋ ਰਹੀ ਜਾਂ ਅੱਗੇ ਕਿਉਂ ਨਹੀਂ ਜਾ ਰਹੀ ਇਹਦਾ ਰੀਜ਼ਨ ਸਾਨੂੰ ਸਮਝ ਨਹੀਂ ਲੱਗ ਰਿਹਾ ਨਾ ਸਾਨੂੰ ਸਰਕਾਰ ਸਮਝਾ ਰਹੀ ਹੈ ਨਾ ਸਾਨੂੰ ਕਿਤਿਓਂ ਇਸ ਚੀਜ਼ ਦਾ ਪਤਾ ਲੱਗ ਰਿਹਾ ਮਤਲਬ ਆਪਾਂ ਗੱਲ ਮੁਕਦੀ ਕਰੀਏ ਕਿ ਪ੍ਰਗਟ ਸਿੰਘ ਨੇ ਕਿਤੇ ਨਾ ਕਿਤੇ ਆਪਣਾ ਕਮੀਜ਼ ਝਾੜ ਲਈ ਹੈ ਕਿ ਮੈਂ ਆਪਣੀ ਸੈਕਸ਼ਨ ਕਰਕੇ ਫਾਈਲ CM ਦੇ ਟੇਬਲ ਤੇ ਪਹੁੰਚਾ ਦਿੱਤੀ ਹੈ ਹੁਣ CM ਦਸਤਖਤ ਕਦੋਂ ਕਰਦਾ ਜਾਂ ਤੁਹਾਡੇ ਭਾਗ ਕਦੋਂ ਜਾਗਦੇ ਆ ਉਹ ਵਕਤ ਦੇ ਉੱਤੇ ਆ ਪਰ ਫਿਰ ਵੀ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਤੁਹਾਡੇ ਭਲਕੇ ਹੋਣ ਵਾਲੀ ਪ੍ਰਗਟ ਸਿੰਘ ਨਾਲ ਮੀਟਿੰਗ ਆ ਤੇ ਤੁਹਾਡੇ ਦਿਨ ਫਿਰ ਜਾਣ ਤੇ ਪੱਕੇ ਹੋ ਜਾਓ ਪਰ ਜੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਤੇ ਕੋਈ ਗੱਲ ਨਹੀਂ ਫਿਰ ਹੱਕ ਤਾਂ ਮੰਗਣੇ ਸੜਕਾਂ ਤੇ ਆ ਕੇ ਜਾਂ ਕੋਰਟ ਵਿੱਚ ਜਾ ਕੇ ਮੰਗਣੇ ਪੈਣਗੇ ਜੋ ਵੀ ਜ਼ੋਰ ਤੁਸੀਂ ਲਾਓਗੇ ਤੁਸੀਂ ਜ਼ਰੂਰ ਆਪਣੀ ਕੋਸ਼ਿਸ਼ ਜਾਰੀ ਰੱਖੋ ਤੇ ਪੰਜਾਬ ਨਾਲ ਜਿੰਨੇ ਜੋ ਕਿਸੇ ਅਸੀਂ ਨਾਲ ਆ ਤੁਹਾਡੇ ਪੂਰਾ ਮੀਡੀਆ ਪੰਜਾਬ ਦਾ ਨਾਲ ਹੈ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਪੰਜਾਬ ਨੂੰ ਮੈਨੂੰ ਜਿਹੜੀਆਂ ਗ੍ਰੀਵੈਂਸਿਸ ਸੀ ਸਾਡੇ ਨਾਲ ਸਾਂਝੀਆਂ ਕੀਤੀਆਂ ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਜੀ ਇਹ ਸਨ ਦਲਜੀਤ ਕੌਰ ਜੀ ਜੋ ਮੈਰੀਟੋਰੀਅਸ ਸਕੂਲ ਐਸੋਸੀਏਸ਼ਨ ਪੰਜਾਬ ਦੇ ਸੂਬਾ ਪ੍ਰਧਾਨ ਨੇ ਔਰ ਕਿੰਨੇ ਪਿਆਰ ਨਾਲ ਕਿੰਨੇ ਸੁਚਾਰੂ ਤਰੀਕੇ ਨਾਲ ਇਹਨਾਂ ਨੇ ਆਪਣੀਆਂ ਜਾਇਜ਼ ਮੰਗਾਂ ਦੱਸੀਆਂ ਨੇ ਔਰ ਦੇਖੋ ਉਸ ਤੋਂ ਬਾਅਦ ਵੀ ਸਰਕਾਰ ਦੇ ਹਾਲ ਨੇ ਕਿ ਸਰਕਾਰ ਇਹਨਾਂ ਦੀਆਂ ਮੰਗਾਂ ਵੱਲ ਤਵੱਜੋ ਦੇਣ ਲਈ ਤਿਆਰ ਨਹੀਂ ਹੈਗੀ ਕਦੋਂ ਤਵੱਜੋ ਦਏਗੀ 40x40 80 ਦਿਨ 90 ਦਿਨ ਦੀ ਸਰਕਾਰ ਜੇ ਇਸ ਤਰ੍ਹਾਂ ਲਾਰੇ ਲਾ ਕੇ ਚੱਲੂਗੀ ਤੇ ਨਿਸ਼ਚਿਤ ਤੌਰ ਤੇ ਲੋਕਾਂ ਨੂੰ ਫਿਰ ਕੋਈ ਹੋਰ ਪਾਰਟੀ ਲੱਭਣੀ ਪਊਗੀ ਰਵਾਇਤੀ ਪਾਰਟੀਆਂ ਇੰਨਾ ਤੰਗ ਕਰ ਚੁੱਕੀਆਂ ਨੇ ਪੰਜਾਬੀਆਂ ਨੂੰ ਕਿ ਵਾਕਿਆ ਹੀ ਲੱਗਦਾ ਕਿ ਪੰਜਾਬੀਆਂ ਨੂੰ ਦੁਬਾਰਾ ਕੋਈ ਨਵਾਂ ਤਜਰਬਾ ਕਰਨ ਦੀ ਲੋੜ ਹੈ ਬਹੁਤ ਬਹੁਤ ਧੰਨਵਾਦ ਤੁਸੀਂ ਪੰਜਾਬ ਨਾਵਾਂ ਦੇ ਨਾਲ ਜੁੜੇ ਔਰ ਆਸ ਕਰਦੇ ਹਾਂ ਕਿ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਕਿ ਇਹਨਾਂ ਦੀਆਂ ਮੁਸ਼ਕਿਲਾਂ ਜਨ ਜਨ ਤੱਕ ਪਹੁੰਚ ਸਕਣ ਔਰ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਹ ਸਰਕਾਰ ਕਿੰਨੀ ਸੰਜੀਦਾ ਹੈ ਚੰਨੀ ਦੀਆਂ ਜੋ ਚੰਚਲ ਗਿਰੀਆਂ ਨੇ ਉਹ ਕਿਸ ਲੈਵਲ ਤੱਕ ਪਹੁੰਚੀਆਂ ਨੇ ਕਿ ਲੋਕਾਂ ਨੂੰ ਲਾਰੇ ਲਾ ਕੇ ਟਾਈਮ ਟਪਾ ਰਹੇ ਨੇ ਔਰ ਬੜੇ ਆਰਾਮ ਨਾਲ ਉਹ ਇਹੀ ਚਾਹ ਰਹੇ ਨੇ ਕਿ ਮੈਂ ਦੁਬਾਰਾ ਉਸ ਤਖ਼ਤ ਪੰਜਾਬ ਦੇ ਉੱਤੇ ਬੈਠ ਜਾਵਾਂ ਜਿਸ ਨੂੰ ਪਹਿਲੇ ਮੁੱਖ ਮੰਤਰੀ ਨੇ ਵੀ ਲਾਰਿਆਂ ਦੇ ਨਾਲ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਹਾਸਲ ਕੀਤਾ ਸੀ ਤੇ ਹੁਣ ਵੀ ਇਹ ਉਹ ਲਾਰਿਆਂ ਦੇ ਨਾਲ ਦੁਬਾਰਾ ਉਹਨੂੰ ਹਾਸਲ ਕਰ ਲੈਣਗੇ ਪਰ ਸਾਨੂੰ ਯਕੀਨ ਹੈ ਕਿ ਪੰਜਾਬ ਦੇ ਲੋਕ ਇਸ ਤਰ੍ਹਾਂ ਦਾ ਨਹੀਂ ਹੋਣ ਦੇਣਗੇ ਕਿਉਂਕਿ ਜੇ ਸਾਡੇ ਹੱਕ ਹੀ ਨਹੀਂ ਮਿਲਣਗੇ ਤੇ ਫਿਰ ਉਹਨਾਂ ਨੂੰ ਅਸੀਂ ਦੁਬਾਰਾ ਬੈਠਣ ਦਾ ਮੌਕਾ ਕਦੇ ਵੀ ਨਹੀਂ ਦੇਵਾਂਗੇ ਸਤਿ ਸ੍ਰੀ ਅਕਾਲ